जी अस्सलाम वालेकुम जी, मैं हाँ तुहाडा अपना होस्ट बाबा जी, और अज मैं पहुंचे वहाँ गुरद्वारा श्री छेवीं पातशाही मजंग टैंपल रोड के उत्ते, और असी अज तुहानू दिखावांगे गुरद्वारा साहिब छेवीं पातशाही लाहौर के अंदर छेवीं पातशाही का जिहड़ा स्थान है मजंग रोड के उत्ते, जिहदी वजह नाल इहनू टैंपल रोड भी कहा जाता सी। ठीक है जी, कदे इहदे नाल ही बिल्कुल इत्थों जिहड़ा रोड जा रहा उहनू टैंपल रोड कहिंदे ने, और एक बड़ा स्थान जिहड़ा तुहानू उच्ची पीढ़ी ते नज़र आ रहा है, ये गुरु हरगोबिंद साहब जी का जिहड़ा स्थान है, इत्थे दा स्थान स्थान की वैल्यू है कि माता कोला जी ने जिहड़े ने दर्शन दिते सी इस जगह उत्ते। गुरद्वारा श्री छेवीं पातशाही मजंग लाहौर सिटी डबल स्टोरी गुरद्वारा जी, आ मेन रोड है बिल्कुल जा रहा है। ठीक है जी, गुरद्वारा साहिब दे प्रकाश हुंदा जदों गुरुपुरब हुंदा उस वेले, और उस तो बाद जदों संगतां इत्थे आउंदियां ने। गुरुद्वारा श्री छेवीं पातशाही मजंग लाहौर निशान साहिब पुराने निशान साहब की जिहड़ी सेवा सी, बहुत पुराना निशान साहब जिहड़ा इत्थे मौजूद सी वह भी मौजूद है जी। आप देख सकते हो जी इतिहासिक जिहड़ा ठीक है जी। हाँ पुराने देखो कहिंदे जी पाकिस्तान च कुछ नहीं किया जाता, पुराने दरवाजे खिड़कियां जिहड़े बिल्कुल टुट भज हो गई सी, दोबारा तो उन्होंने अलग करके नवें दरवाजे खिड़कियां सेम उही डिजाइन सेम उही चीज़ जिहड़ी है वह लगी है। ठीक है जी, कोई चीज़ उहदे चों चेंज नहीं की गई, पुराना वंश जिहड़ा पिपल दा। ठीक है जी, और इत्थे कुछ सेवा कराइयां भी लगियां हुई ने। निशान साहब गुरुद्वारा श्री छेवीं पातशाही मजंग लाहौर हाँ जी जी गुरु प्यारी संगत जी, असी पहुँच गए अंदर, और असी इस वेले इत्थे जिहड़े सेवादार ने अजहर शाह साहब उन्हां नाल भी तुहाडी मुलाकात करवाने आ, नाल दी नाल साढ़े मेरे वीर जिहड़े ने सत्कारयोग अपीर निशान सिंह जी जिहड़े ने वह इस वेले पहुँचे हुए ने, ते असी अज उन्हां नूं दर्शन दीदारे करा रहे हाँ किन्हां दे उन्हां गुरु घरां दे जिन्हां नूं 47 दे विच पंथ तों छोड़ दिता गया, जिहदे खुले दर्शन दीदारे दी गल जिहड़ी है तमाम जगत संगत 12 करोड़ नानक नाम लेवा सुबह शाम अरदास करते हैं, तो उन्होंने विचों एक खुशकिस्मती कहांगा या रब की मेहर हुई है, और भाई साहब जिहड़े इत्थे आए हैं तो वीर जी नाल गल करने हैं जी। हाँ जी जी, वाहिगुरू जी का खालसा वाहिगुरू जी की फतेह। ये स्थान छेवें पातशाह धन धन साहिब श्री गुरु हरगोबिंद साहब जी की इत्थे आने की यादगार दे विच है, ते असीं भी हुणे आए हैं दर्शन किए हैं ये बिल्डिंग दे, इत्थे गुरु ग्रंथ साहिब महाराज का प्रकाश नहीं है, ये सिर्फ जदों छेवें पातशाह का प्रकाश पुरब मनाया जाता साल च एक बार जुलाई च उदों इत्थे प्रकाश हो के गुरु ग्रंथ साहिब जी का अखंड पाठ साहिब किया जाता। ये वीर अजर इन्हों आप पुछते हैं इन्होंने को इतिहास इस स्थान का आप दस देंगे।
ਵੀਰ ਜੀ ਤੁਸੀਂ ਸਾਨੂੰ ਇਤਿਹਾਸ ਦੱਸੋ ਕਿੱਥੋਂ ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸੰਗਤ ਜੀ, ਇਹ ਗੁਰਦੁਆਰਾ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਮ ਤੋਂ ਮਸ਼ਹੂਰ ਹੈ ਅਤੇ ਇਸ ਰੋਡ ਦਾ ਨਾਮ ਟੈਂਪਲ ਰੋਡ ਹੈ ਜੋ ਕਿ ਇਸ ਗੁਰਦੁਆਰੇ ਦੇ ਨਾਮ 'ਤੇ ਰੱਖਿਆ ਗਿਆ ਹੈ। ਅੱਛਾ। ਅਤੇ ਮਾਤਾ ਕੌਲਾਂ ਜੀ ਸਾਈਂ ਮੀਆਂ ਮੀਰ ਦੀ ਸੰਗਤ ਉਹਨਾਂ ਦੀ ਸੰਗਤ ਕਰਦੇ ਹੁੰਦੇ ਸਨ ਕਿਉਂਕਿ ਸਾਈਂ ਮੀਆਂ ਮੀਰ ਦੇ ਨਾਲ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬੜਾ ਪਿਆਰ ਮੁਹੱਬਤ ਸੀ ਅਤੇ ਮਾਤਾ ਕੌਲਾਂ ਜੀ ਨੂੰ ਸ਼ੁਰੂ ਤੋਂ ਹੀ ਗੁਰੂ ਘਰ ਦੇ ਨਾਲ ਬੜਾ ਲਗਾਓ ਸੀ। ਉਹ ਇੱਥੇ ਪਾਠ ਵੀ ਕਰਦੇ ਹੁੰਦੇ ਸਨ ਅਤੇ ਇੱਥੇ ਉਹਨਾਂ ਦਾ ਇਹ ਘਰ ਹੁੰਦਾ ਸੀ ਨਾਲ ਹੀ ਇਸ ਜਗ੍ਹਾ 'ਤੇ ਮਾਤਾ ਕੌਲਾਂ ਜੀ ਦਾ, ਅਤੇ ਉਹਨਾਂ ਦੇ ਬਾਪ ਦਾ ਨਾਮ ਕਾਜ਼ੀ ਰੁਸਤਮ ਸੀ ਅਤੇ ਮਾਤਾ ਕੌਲਾਂ ਜੀ ਇੱਕ ਮੁਸਲਮਾਨ ਹੈ ਸਨ ਅਤੇ ਇੱਥੇ ਦੇ ਲੋਕਾਂ ਨੂੰ ਜਦੋਂ ਫਿਰ ਪਤਾ ਚੱਲਿਆ ਉਹਨਾਂ ਨੇ ਮਾਤਾ ਕੌਲਾਂ ਜੀ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਇੱਕ ਮੁਸਲਮਾਨ ਹੋ ਕੇ ਗੁਰੂ ਘਰ ਦੇ ਨਾਲ ਇੰਨਾ ਜੁੜੇ ਹੋ, ਉਹਨਾਂ ਦੇ ਨਾਲ ਹੈ, ਤੁਹਾਡਾ ਪਿਆਰ ਮੁਹੱਬਤ ਸਾਨੂੰ ਨਹੀਂ ਪਸੰਦ, ਮਜ਼ਹਬ ਦਾ ਇਸ਼ੂ ਬਣਾ ਕੇ ਉਹਨਾਂ ਨੇ ਉਹਨਾਂ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਉਹ ਫਿਰ ਸਾਈਂ ਮੀਆਂ ਮੀਰ ਕੋਲ ਗਏ, ਉਹਨਾਂ ਦੇ ਅੱਗੇ ਜਾ ਕੇ ਉਹਨਾਂ ਨੇ ਫਰਿਆਦ ਕੀਤੀ ਕਿ ਤੁਸੀਂ ਕੋਈ ਮੇਰੀ ਮਦਦ ਕਰੋ, ਮੈਨੂੰ ਇੱਥੇ ਦੇ ਲੋਕ ਬਹੁਤ ਤੰਗ ਕਰਦੇ ਨੇ ਅਤੇ ਉਹਨਾਂ ਨੇ ਕਿਹਾ ਤੁਹਾਡੀ ਮਦਦ ਖੁਦ ਛੇਵੇਂ ਪਾਤਸ਼ਾਹ ਹੀ ਕਰਨਗੇ, ਮੈਂ ਨਹੀਂ ਕਰਾਂਗਾ। ਉਹਨਾਂ ਨੇ ਕਿਹਾ ਉਹ ਤਾਂ ਇੱਥੇ ਹੈ ਨਹੀਂ, ਮੇਰੀ ਮਦਦ ਕਿਸ ਤਰੀਕੇ ਨਾਲ ਕਰਨਗੇ, ਜਾਂ ਉਹਨਾਂ ਤੱਕ ਤੁਸੀਂ ਕੋਈ ਸੰਦੇਸ਼ਾ ਪਹੁੰਚਾਓ, ਤੁਹਾਡੇ ਨਾਲ ਤਾਂ ਉਹਨਾਂ ਦਾ ਬੜਾ ਆਪਸ 'ਚ ਪਿਆਰ ਮੁਹੱਬਤ ਹੈ। ਫਿਰ ਉਹਨਾਂ ਨੇ ਸਾਈਂ ਮੀਆਂ ਮੀਰ ਉਹਨਾਂ ਨੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਸੰਦੇਸ਼ਾ ਪਹੁੰਚਾਇਆ। ਉਸ ਟਾਈਮ ਉਹ ਕਸ਼ਮੀਰ 'ਚ ਹੈ ਸੀ। ਅੱਛਾ ਜੀ। ਛੇਵੇਂ ਪਾਤਸ਼ਾਹ ਅਤੇ ਫਿਰ ਉਹਨਾਂ ਦੀ ਇਹ ਬੇਨਤੀ ਸੁਣ ਕੇ ਸਾਈਂ ਮੀਆਂ ਮੀਰ ਦੇ ਛੇਵੇਂ ਪਾਤਸ਼ਾਹ ਫਿਰ ਕਸ਼ਮੀਰ ਤੋਂ ਇੱਥੇ ਲਾਹੌਰ ਇਸ ਜਗ੍ਹਾ 'ਤੇ ਆਏ ਸੀ। ਇੱਥੇ ਆ ਕੇ ਉਹਨਾਂ ਨੇ ਕੁਛ ਅਰਸਾ ਗੁਜ਼ਾਰਿਆ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਤੇ ਮਾਤਾ ਕੌਲਾਂ ਜੀ ਉਹਨਾਂ ਕੋਲ ਆਏ। ਉਹਨਾਂ ਨੇ ਉਹਨਾਂ ਨੂੰ ਦੱਸਿਆ ਕਿ ਮੈਨੂੰ ਇੱਥੇ ਦੇ ਲੋਕ ਤੁਹਾਡੀ ਵਜ੍ਹਾ ਤੋਂ ਤੰਗ ਕਰਦੇ ਹੈ ਅਤੇ ਤੁਸੀਂ ਮੇਰੇ ਨਾਲ ਸ਼ਾਦੀ ਕਰ ਲਵੋ ਤਾਂ ਕਿ ਲੋਕ ਮੈਨੂੰ ਤੰਗ ਨਾ ਕਰਨ, ਮੇਰੇ ਬਾਪ ਮੇਰੀ ਹੋਰ ਕਿਤੇ ਸ਼ਾਦੀ ਨਾ ਕਰਨ। ਅਤੇ ਉਹ ਕਹਿਣ ਲੱਗੇ ਕਿ ਨਹੀਂ, ਛੇਵੇਂ ਪਾਤਸ਼ਾਹ ਨੇ ਜੋ ਕਿਹਾ ਕਿ ਨਹੀਂ ਮੈਂ ਤੁਹਾਡੇ ਨਾਲ ਸ਼ਾਦੀ ਤਾਂ ਨਹੀਂ ਕਰ ਸਕਦਾ, ਵੈਸੇ ਤੁਹਾਨੂੰ ਤੁਹਾਡੀ ਸੇਵਾ ਦਾ ਫਲ ਇਹ ਦੇਣਾ ਕਿ ਤੁਹਾਨੂੰ ਸਾਡੀ ਆਉਣ ਵਾਲੀ ਸਾਰੀ ਸੰਗਤ ਜਿਹੜੀ ਹੈ ਉਹ ਹਮੇਸ਼ਾ ਇੱਕ ਮਾਤਾ ਦੇ ਰੂਪ ਨਾਲ ਦੇਖੇਗੀ ਕਿ ਉਹਨਾਂ ਨੂੰ ਇੱਕ ਵਰਦਾਨ ਦੇ ਦਿੱਤਾ ਗਿਆ ਮਾਤਾ ਕੌਲਾਂ ਜੀ ਨੂੰ। ਉਹ ਕਹਿਣ ਲੱਗੇ ਕਿ ਠੀਕ ਹੈ, ਅਗਰ ਸ਼ਾਦੀ ਨਹੀਂ ਕਰਨੀ ਤਾਂ ਫਿਰ ਤੁਸੀਂ ਸਾਨੂੰ ਆਪਣੇ ਨਾਲ ਲੈ ਕੇ ਜਾਓ, ਅਸੀਂ ਤੁਹਾਡੇ ਨਾਲ ਰਹਿ ਕੇ ਤੁਹਾਡੀ ਸੇਵਾ ਕਰਨਾ ਚਾਹੁੰਦੇ, ਅਸੀਂ ਇੱਥੇ ਨਹੀਂ ਰਹਿਣਾ। ਫਿਰ ਛੇਵੇਂ ਪਾਤਸ਼ਾਹ ਨੇ ਇੱਥੋਂ ਮਾਤਾ ਕੌਲਾਂ ਜੀ ਨੂੰ ਆਪਣੇ ਨਾਲ ਲੈ ਕੇ ਗਏ ਸੀ ਅੰਮ੍ਰਿਤਸਰ, ਲਾਹੌਰ ਤੋਂ ਅੰਮ੍ਰਿਤਸਰ ਲੈ ਕੇ ਗਏ ਸੀ ਮਾਤਾ ਛੇਵੇਂ ਪਾਤਸ਼ਾਹ ਨੂੰ ਅਤੇ ਫਿਰ ਉੱਥੇ ਹੀ ਰਹੇ ਨੇ, ਦੁਬਾਰਾ ਫਿਰ ਵਾਪਸ ਨਹੀਂ ਆਏ ਮਾਤਾ ਕੌਲਾਂ ਜੀ। ਉੱਥੇ ਹੀ ਸਾਰੀ ਜ਼ਿੰਦਗੀ ਉਹਨਾਂ ਨੇ ਸੇਵਾ ਜੀ ਗੁਜ਼ਾਰ ਦਿੱਤੀ ਮਾਤਾ ਕੌਲਾਂ ਜੀ ਨੇ। ਫਿਰ ਜਦੋਂ ਪੂਰੇ ਹੋ ਗਏ ਫਿਰ ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਖਾਲਸਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਬਣਾਇਆ ਗਿਆ ਉਹ ਉੱਥੇ ਹੀ ਬਣਾਇਆ ਗਿਆ। ਇਹ ਇੱਥੇ ਦੀ ਹਿਸਟਰੀ ਹੈ। ਮੈਂ ਇੱਥੇ ਸੇਵਾਦਾਰ ਹੈ ਅਜ਼ਹਰ ਅਬਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਲੇ ਜੀ ਬੱਲੇ, ਬੱਲੇ ਜੀ ਬੱਲੇ। ਤੁਸੀਂ ਇਤਿਹਾਸ ਵੀ ਬਹੁਤ ਹੀ ਵਧੀਆ ਸੁਣਾਇਆ, ਬਹੁਤ ਵਧੀਆ ਪਿਆਰ ਤਰੀਕੇ ਨਾਲ, ਬਹੁਤ ਕੰਫੀਡੈਂਸ ਨਾਲ, ਬਹੁਤ ਵਧੀਆ ਤਰੀਕੇ ਨਾਲ ਸੁਣਾਇਆ। ਸਾਡਾ ਧੰਨਵਾਦ ਆ, ਬਹੁਤ ਖੁਸ਼ੀ ਹੋਈ ਹੈ ਮਿਲ ਕੇ। ਆਓ ਜੀ ਅੰਦਰ ਸੰਗਤ, ਆਓ ਜੀ ਦਰਸ਼ਨ ਕਰੋ ਜੀ, ਦਰਸ਼ਨ ਕਰਦੇ ਹੁਣ ਸੰਗਤ ਨੂੰ ਕਰਵਾਈਏ। ਹਾਂਜੀ ਗੁਰੂ ਪਿਆਰੀ ਸੰਗਤ ਜੀ, ਇਹ ਦਰਸ਼ਨ ਕਰੋ ਜੀ। ਇਹ ਸਾਹਮਣੇ ਪਾਲਕੀ ਸਾਹਿਬ ਦੀ ਜਗ੍ਹਾ ਹੈ ਜੀ, ਪ੍ਰਕਾਸ਼ ਅਸਥਾਨ ਹੈ ਜੀ, ਜਿੱਥੇ ਗੁਰੂ ਮਹਾਰਾਜ ਦਾ ਬੈਠੇ ਸੀ ਆ ਕੇ ਜੀ। ਇਸ ਜਗ੍ਹਾ ਦੇ ਉੱਤੇ ਆ ਕੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਆ ਕੇ ਜਿਹੜੇ ਸੀ, ਜਿਸ ਜਗ੍ਹਾ ਦੇ ਉੱਤੇ ਬੈਠੇ ਸਨ, ਜਿੱਥੇ ਉਹਨਾਂ ਨੇ ਤਸ਼ਰੀਫ ਰੱਖੇ ਔਰ ਜਿਸ ਜਗ੍ਹਾ ਦੇ ਉੱਤੇ ਦਰਸ਼ਨ ਦਿੱਤੇ ਸੀ ਮਾਤਾ ਕੌਲਾਂ ਜੀ ਨੂੰ, ਉਹ ਜਗ੍ਹਾ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ। ਪੰਜ ਪਿਆਲੇ ਪੰਜ ਪੀਰ, ਛੱਠਮ ਪੀਰ ਬੈਠਾ ਗੁਰਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਅਤੇ ਗੁਰਬਾਣੀ ਸਾਨੂੰ ਇਹ ਕਹਿੰਦੀ ਹੈ ਕਿ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜ। ਜਿੱਥੇ ਗੁਰੂ ਸਾਹਿਬ ਇੱਕ ਵਾਰੀ ਜਾ ਕੇ ਬੈਠ ਜਾਂਦੇ ਆ ਉਹ ਥਾਂ ਸੋਹਣਾ ਹੋ ਜਾਂਦਾ, ਇਸ ਕਰਕੇ ਪੂਜਣ ਲੱਗ ਪੈਂਦੇ ਅਸੀਂ। ਠੀਕ ਹੈ ਜੀ। ਸੋ ਜਿੱਥੇ ਜਾਏ ਬਹਿ ਸੋ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ, ਗੁਰਸਿੱਖੀ ਸੋ ਥਾਨ ਭਾਲਿਆ। ਗੁਰਸਿੱਖ ਫਿਰ ਉਸ ਥਾਂ ਨੂੰ ਲੱਭਦੇ ਆ ਜਾ ਕੇ, ਗੁਰਸਿੱਖੀ ਸੋ ਥਾਨ ਭਾਲਿਆ, ਲੈ ਧੂੜ ਮੁੱਖ ਲਾਵਾ, ਉੱਥੋਂ ਦੀ ਧੂੜ ਲੈ ਕੇ ਆਪਣੇ ਮੱਥੇ 'ਤੇ ਲਾਉਂਦੇ ਹਨ ਜੀ। ਗੁਰਸਿੱਖਾਂ ਕੀ ਘਾਲ ਥਾਏ ਪਈ, ਜਿਨ ਹਰ ਨਾਮ ਧਿਆਵਾ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਸੋ ਇਹ ਸਥਾਨ ਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਇੱਥੇ ਦਰਸ਼ਨ ਨਮਸਕਾਰ ਸਾਰਿਆਂ ਨੇ ਤੁਹਾਡੇ ਧੰਨਵਾਦ ਆ। ਤੁਸੀਂ ਇੱਥੇ ਰਹਿੰਦੇ ਹਾਂ, ਅਸੀਂ ਜਿੱਥੇ ਇਹ ਗੱਲ ਦੀ ਖੁਸ਼ੀ ਹੈ ਕਿ ਤੁਸੀਂ ਸੇਵਾ ਕਰ ਰਹੇ ਹਾਂ, ਨਾਲ ਇਹ ਵੀ ਕਹਾਂਗੇ ਅਸੀਂ ਤਾਂ ਫਿਰ ਦੇਸ਼ਾਂ ਵਿਦੇਸ਼ਾਂ 'ਚੋਂ ਕਦੀ ਆਏ ਕਦੇ ਆਉਂਦੇ, ਤੁਸੀਂ ਇਹਦੀ ਹੋਰ ਵੱਧ ਤੋਂ ਵੱਧ ਤਨਦੇਈ ਦੇ ਨਾਲ ਹੋਰ ਵੱਧ ਤੋਂ ਵੱਧ ਸੇਵਾ ਕਰਨ। ਠੀਕ ਹੈ ਜੀ।
ਤੇ ਬਹੁਤ ਸ਼ੁਕਰੀਆ ਜੀ, ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਲੱਗਾ ਜੀ ਇਹ ਵੀਰ ਜੀ ਜਿਹੜੇ ਸੇਵਾ ਕਰ ਰਹੇ ਨੇ ਉਹਨਾਂ ਦੇ ਮਤਲਬ ਜਿਹੜੇ ਸ਼ਬਦ ਕਹੇ ਆ ਸਾਡੇ ਵੀਰ ਜੀ ਨੇ, ਕਿਉਂਕਿ ਇਹ ਗੁਰੂ ਸਾਹਿਬ ਦੀ ਸਿਟਿੰਗ ਪਲੇਸ ਹੈ, ਇੱਥੇ ਮਾਤਾ ਕੋਲਾਂ ਜੀ ਨੂੰ ਦਰਸ਼ਨ ਦਿੱਤੇ ਸੀ ਔਰ ਵੀਰ ਜੀ ਉਸ ਜਗ੍ਹਾ ਨੂੰ ਕੀ ਕਹਿੰਦੇ ਆ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ। ਉਹੀ ਗੱਲ ਹੈ ਕਿ ਵੀ ਉਹ ਜਗ੍ਹਾ ਜਿਹੜੀ ਹੈ ਹਰ ਗੁਰਸਿੱਖ ਵਾਸਤੇ ਜਿਹੜੀ ਹੈ ਪਵਿੱਤਰ ਹੁੰਦੀ ਹੈ, ਸੋ ਗੱਲ ਹੀ ਵੀਰ ਜੀ ਨੇ ਜਿਹੜੀ ਹੈ ਉਹ ਕਹੀ ਹੈ। ਅਤੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ, ਔਰ ਜਿੱਦਾਂ ਤੁਹਾਡੇ ਨਾਲ ਆਪਾਂ ਗੱਲ ਕੀਤੀ ਸੀ ਕਿ ਅਸੀਂ ਜਿੱਦਾਂ ਜਿੱਦਾਂ ਨਿਸ਼ਾਨ ਵੀਰ ਜੀ ਨੂੰ ਜਿਸ ਜਗ੍ਹਾ 'ਤੇ ਲੈ ਕੇ ਜਾਵਾਂਗੇ, ਜਿੱਥੇ ਜਿੱਥੇ ਖਾਲਸਾ ਪੰਥ ਦੇ ਨਿਸ਼ਾਨ ਦਿਸਣਗੇ ਉਸ ਉਸ ਜਗ੍ਹਾ ਦੇ ਉੱਤੇ ਅਸੀਂ ਤੁਹਾਨੂੰ ਉਹਦੇ ਦਰਸ਼ਨ ਕਰਾਵਾਂਗੇ। ਤੁਸੀਂ ਦੇਖੋ ਕਿ ਤੁਹਾਨੂੰ ਸਵੇਰ ਤੋਂ, ਅਸੀਂ ਕੱਲ੍ਹ ਤੋਂ ਸ਼ੁਰੂ ਹੋਏ ਹਾਂ ਏਅਰਪੋਰਟ ਤੋਂ, ਉਹਨਾਂ ਦਾ ਇੱਕ ਵੀ ਮੂਮੈਂਟ ਜਿਹੜਾ ਸੀ ਉਹ ਜ਼ਾਇਆ ਨਹੀਂ ਜਾਣ ਦੇ ਰਹੇ। ਔਰ ਨਾਲ ਦੀ ਨਾਲ ਜਿਹੜਾ ਮੈਨੂੰ ਖੁਦ ਵੀ ਬਹੁਤ ਗਿਆਨ ਮਿਲ ਰਿਹਾ ਕਿ ਇਹਨਾਂ ਦੀ ਰਾਹੀਂ, ਕਿਉਂਕਿ ਬਹੁਤ ਜ਼ਿਆਦਾ ਸਾਰੀਆਂ ਚੀਜ਼ਾਂ ਸ਼ਾਇਦ ਮੈਨੂੰ ਇਲਮ ਨਹੀਂ ਹੈਗੀਆਂ, ਅਤੇ ਉਹ ਚੀਜ਼ਾਂ ਜਿਹੜੀਆਂ ਨੇ ਮੈਨੂੰ ਉਹ ਸਮਝ ਆ ਰਹੀਆਂ ਨੇ। ਖਾਸ ਕਰਕੇ ਮਾਤਾ ਕੋਲਾਂ ਜੀ ਬਾਰੇ ਮੈਂ ਸੁਣਿਆ ਸੀ, ਪੜ੍ਹਿਆ ਸੀ, ਲੇਕਿਨ ਅੱਜ ਉਹ ਜਗ੍ਹਾ ਜਿਹੜੀ ਹੈ ਮੈਂ ਫਸਟ ਟਾਈਮ ਖੁਦ ਐਕਸਪਲੋਰ ਕਰ ਰਿਹਾ ਵਾਂ ਕਿ ਉਸ ਜਗ੍ਹਾ ਦੇ ਉੱਤੇ ਜਿੱਥੇ ਕਿ ਛੇਵੇਂ ਪਾਤਸ਼ਾਹ ਨੇ ਆ ਕੇ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਕਾਫੀ ਜ਼ਿਆਦਾ ਸਾਰੇ ਪਹਿਲੇ ਵੀ ਛੇਵੀਂ ਪਾਤਸ਼ਾਹੀ ਦੇ ਗੁਰਦੁਆਰੇ ਜਿਹੜੇ ਹੈ ਉਹ ਦਿਖਾਏ ਨੇ, ਲੇਕਿਨ ਮੈਂ ਕਹਾਂਗਾ ਕਿ ਟੈਂਪਲ ਰੋਡ ਦੇ ਉੱਤੇ ਮਜ਼ੰਗ ਲਾਹੌਰ ਦੇ ਵਿੱਚ ਸਾਊਥ ਲਾਹੌਰ ਬਣਦਾ ਜੀ ਹੈ, ਔਰ ਲਾਹੌਰ ਸਿਟੀ ਹੈ ਪੰਜਾਬ ਔਰ ਪਾਕਿਸਤਾਨ। ਮੈਂ ਕਹਾਂਗਾ ਕਿ ਇਹ ਧਰਤੀ ਜਿਹੜੀ ਹੈ ਅਤੇ ਜਿੰਨੀ ਅਸੀਂ ਕਹਾਂਗੇ, ਅਸੀਂ ਜਿਸ ਤਰ੍ਹਾਂ ਮੈਂ ਅੱਗੇ ਵੀ ਕਹਿੰਦਾ ਹੁੰਦਾ ਵਾਂ ਕਿ ਸਾਡੇ ਲਈ ਤਾਂ ਪਾਕਿਸਤਾਨ ਹੈ, ਲੇਕਿਨ ਸਿੱਖ ਕੌਮ ਲਈ ਤਾਂ ਪਾਕਿਸਤਾਨ ਪਾਕ ਅਸਥਾਨ ਹੈ। ਠੀਕ ਹੈ ਜੀ, ਪਾਕ ਅਸਥਾਨ ਮੀਨ ਕਿ ਉਹ ਪਾਕ ਧਰਤੀ ਹੈ ਕਿ ਜਿੱਥੇ ਅਣਗਿਣਤ ਬਾਬਾ ਗੁਰੂ ਨਾਨਕ ਸਾਹਿਬ ਦੇ ਪੈਰ ਲੱਗੇ ਹੋਏ ਨੇ, ਅਣਗਿਣਤ ਜਿਹੜੇ ਨੇ ਛੇਵੀਂ ਪਾਤਸ਼ਾਹੀ ਦੇ ਨੇ, ਪੰਜਵੀਂ ਪਾਤਸ਼ਾਹੀ ਦੇ ਨੇ ਔਰ ਚੌਥੀ ਪਾਤਸ਼ਾਹੀ ਦਾ ਜਨਮ ਅਸਥਾਨ ਵੀ ਹੈ। ਅਤੇ ਮੈਂ ਕਹਾਂਗਾ ਕਿ ਇੱਕ ਇੱਕ ਅਗਰ ਦੇਖਿਆ ਜਾਏ ਤਵਾਰੀਖ ਨੂੰ, ਅਗਰ ਖੋਲਿਆ ਜਾਏ ਜਾਂ ਤਵਾਰੀਖ ਦੀ ਗੱਲ ਕੀਤੀ ਜਾਏ ਤਾਂ ਖਾਲਸਾ ਪੰਥ ਦਾ ਅਤੇ ਇਹ ਜਿੱਦਾਂ 9 ਮਾਸ ਦਾ ਰਿਸ਼ਤਾ ਹੁੰਦਾ, ਇਸੇ ਤਰ੍ਹਾਂ ਹੀ ਪੰਜਾਬ ਪਾਕਿਸਤਾਨ ਦੇ ਨਾਲ ਜਾਂ ਲਾਹੌਰ ਦੇ ਨਾਲ ਜਿਹੜਾ ਹੈ ਉਹਨਾਂ ਦਾ ਹੈ। ਫਿਰ ਤੁਹਾਡੇ ਨਾਲ ਮਿਲਦੇ ਹਾਂ ਕੁਛ ਦੇਰ ਬਾਅਦ ਕਿਸੇ ਹੋਰ ਅਸਥਾਨ ਦੇ ਨਾਲ। ਇਹ ਅੱਜ ਦੇ ਸਾਡੇ ਸਰਪ੍ਰਾਈਜ਼ਿੰਗਲੀ ਤੁਹਾਨੂੰ ਜਿਹੜੇ ਆ ਸਾਰੇ ਦੇ ਸਾਰੇ ਜਿਹੜੇ ਨੇ, ਮੈਂ ਕਿਸੇ ਪੇਜ ਤੋਂ ਨਹੀਂ ਕਰ ਰਿਹਾ, ਇਸੇ ਲਈ ਮੈਂ ਆਪਣੇ ਆਫਿਸ਼ੀਅਲ ਪੇਜ ਤੋਂ ਕਰ ਰਿਹਾ ਵਾਂ ਕਿ ਕੋਈ ਕਿਸੇ ਚੀਜ਼ ਦਾ ਕ੍ਰੈਡਿਟ ਨਹੀਂ ਮੈਂ ਲੈਣ ਦੀ ਕੋਸ਼ਿਸ਼ ਕਰ ਰਿਹਾ, ਬਲਕਿ ਮੈਂ ਇਹ ਚਾਹ ਰਿਹਾ ਵਾਂ ਕਿ ਤੁਹਾਡੇ ਤੱਕ ਉਹ ਚੀਜ਼ਾਂ ਪਹੁੰਚਾਈਆਂ ਜਾਣ ਜਿਹੜੀਆਂ ਕਿ ਅਸਲ ਖਾਲਸਤਨ ਖਾਲਸਾ ਪੰਥ ਦੇ ਨਾਲ ਜੁੜੀਆਂ ਹੋਈਆਂ ਨੇ। ਮੈਂ ਹਾਂ ਤੁਹਾਡਾ ਆਪਣਾ ਹੋਸਟ ਸ਼ਾਹਿਦ ਸ਼ਬੀਰ, ਔਰ ਤੁਸੀਂ ਦੇਖ ਰਹੇ ਸੀ ਗੁਰਦੁਆਰਾ ਸ੍ਰੀ ਛੇਵੀਂ ਪਾਤਸ਼ਾਹੀ ਮਜ਼ੰਗ ਲਾਹੌਰ।